जी अस्सलाम वालेकुम रहमतुल्लाहि बारकातुहू। उम्मीद करदा हाँ कि तमाम दोस्त ठीक हो सो और इंशाअल्लाह अजीज़ तमाम दी मालदारी भी फिट हो सी। ते अज दा टॉपिक है भाईजान भेड़, ठीक है, कजली, ठीक है, इदियां अग्गें बहुत सारियां किस्मां, ठीक है, दुंबियां भी आ वैंदियां भेड़ां दे नाल ही मिक्स, ठीक है, मुंदरे आ वैंदे न, ठीक है, मुंदरी नस्ल दियां भेड़ां भी, ठीक है, लेकिन कजली भेड़ का भी एक अपना नाम और एक अपना मकाम है। कजली भेड़ पाकिस्तान दे विच वैसे तो काफ़ी एरिया दे विच पाई जाती, लेकिन पंजाब विच जिहड़ी ज़्यादा मशहूर मरूफ है ना शाहपुर, सरगोदा, ठीक है, इस एरिए दी साहिवाल, इस एरिए दी भेड़ बड़ी मशहूर मरूफ भेड़ है। चंगे लम्मे कन्न कजलियां भेड़ां दे होंदे न, ठीक है, हेठों काले होंदे न, मूंह थोड़ा काला होंदा न, अक्खीं कालियां होंदियां न, ਜਿਹੜੀ ਇਹਨਾਂ ਦੀ ਖੂਬਸੂਰਤੀ ਨੂੰ ਦੁਬਾਲਾ ਕਰ ਦਿੰਦੀਆਂ ਨੇ, ਠੀਕ ਹੈ। ਇਹ ਬੜੇ ਕਜਲੇ ਲੋਕ ਸ਼ੌਕ ਨਾਲ ਪਾਲਦੇ ਨੇ, ਇਹਨਾਂ ਦੀ ਲੜਾਈ ਛੜਾਈ ਵੀ ਕਰਾਉਂਦੇ ਨੇ, ਅਤੇ ਵੈਸੇ ਜਿਹੜਾ ਨਾ ਕੁਰਬਾਨੀ ਵਾਸਤੇ ਵੀ ਲਾਹੌਰ ਗੁਜਰਾਂ ਵਾਲੇ ਲੋਕ ਬੜੇ ਖੁਸ਼ ਹੋ ਕੇ ਬੜੀਆਂ ਅੱਛੀਆਂ ਕੁਰਬਾਨੀਆਂ ਤਿਆਰ ਕਰਦੇ ਨੇ। ਔਰ ਇਹ ਖੂਬਸੂਰਤ ਬੜੇ ਹੁੰਦੇ ਨੇ, ਵਾਈਟ ਕਲਰ ਵਿੱਚ ਹੁੰਦੇ ਨੇ ਅਤੇ ਬੜੇ ਖੂਬਸੂਰਤ ਹੁੰਦੇ ਨੇ ਕਜਲੇ। ਅਤੇ ਦੂਸਰਾ ਇਹ ਕਿ ਇਹਨਾਂ ਰੇਟ ਬੜਾ ਹੈ ਪਾਕਿਸਤਾਨ ਦੇ ਵਿੱਚ, ਜਿਹੜਾ ਨਾ ਇਹਨਾਂ ਦੀ ਬੜੀ ਮਾਰਕੀਟ ਹੈ ਪੰਜਾਬ ਦੇ ਵਿੱਚ, ਠੀਕ ਹੈ। ਛੋਟੇ ਬੱਚੇ ਜਿਹੜੇ ਨਾ ਉਹ ਇੱਕ भेड़ तकरीबन 2 ਤੋਂ 3 ਬੱਚੇ ਦੇ ਵੈਂਦੀ, ਨਹੀਂ ਤੇ ਇੱਕ ਤਾਂ ਲਾਜ਼ਮੀ ਦਿੰਦੀ ਹੈ, ਠੀਕ ਹੈ। 6 ਮਹੀਨੇ ਬਾਅਦ ਉਹ भेड़ ਵੀ ਸੂੰਦੀ ਹੈ, ਇਹ ਕੋਈ ਨਹੀਂ ਹੁੰਦਾ ਬਈ ਸਾਲ ਬਾਅਦ ਵੀ ਸੂੰਦੀ, 6 ਮਹੀਨੇ ਟਾਈਮ ਹੁੰਦਾ ਹੈ, 6 ਮਹੀਨੇ ਬਾਅਦ भेड़ ਸੂ ਵੈਂਦੀ। भेड़ ਜਿਹੜਾ ਇਸ ਦੀ ਜਿਹੜੀ ਵੀ ਨਸਲ ਹੈ ਉਹਦਾ ਇਹ ਹੀ ਕੰਮ ਹੈ ਕਿ 6 ਮਹੀਨੇ ਬਾਅਦ ਬੱਚੇ ਦੇ ਦੇਣਾ, ਅਤੇ ਇਹਦਾ ਬੱਚਾ ਤਕਰੀਬਨ 2-2.5 ਮਹੀਨੇ ਦਾ ਹੋ ਜਾਵੇ ਨਾ ਜਿਸ ਟਾਈਮ, ਅਤੇ 25 ਤੋਂ 30 ਹਜ਼ਾਰ ਦਾ ਆਰਾਮ ਦੇ ਨਾਲ ਈਜ਼ਲੀ ਸੇਲ ਹੋ ਜਾਂਦਾ ਹੈ, ਠੀਕ ਹੈ। ਅਤੇ ਬਕਾਇਆ ਬਲਵਾਲ ਮੰਡੀ ਤੋਂ ਮਿਲ ਜਾਂਦੇ ਨੇ, ਠੀਕ ਹੈ, ਖੁਸ਼ਾਬ ਮੰਡੀ ਤੋਂ ਵੀ ਇਹ ਕਜਲੇ ਮਿਲ ਜਾਂਦੇ ਨੇ, ਠੀਕ ਹੈ। ਵੈਸੇ ਸਾਡੇ ਆਪਣੇ ਏਰੀਏ ਵਿੱਚ ਵੀ ਕਜਲੀਆਂ भेड़ां ਪਾਈਆਂ ਜਾਂਦੀਆਂ ਨੇ ਔਰ ਖੁਦ ਵੀ ਰੱਖੀਆਂ ਨੇ। ਅਤੇ भेड़ ਜਿਹੜਾ ਇਹ ਬੱਕਰੀ ਦੇ ਨਾਲੋਂ ਪਾਲਣੀ ਬੜੀ ਆਸਾਨ ਹੈ। ਇੱਕ ਇਹ ਨਹੀਂ ਘਰ ਰਹਿ ਸਕਦੀ, ਅਮੂਮਨ 2 ਤੋਂ 3 ਜਿਹੜਾ ਨਾ ਉਹ ਇਹ ਰਹਿ ਸਕਦੀਆਂ, ਅਤੇ ਇਹ ਘਰ ਬਹਿ ਕੇ ਵੀ ਬੜੇ ਖੁਸ਼ ਹੋ ਕੇ ਪੱਠੇ ਖਾਂਦੀਆਂ ਰਹਿੰਦੀਆਂ, ਠੀਕ ਹੈ। ਅਤੇ ਬੱਕਰੀ ਨਾਲੋਂ ਇਹ ਰੱਖਣ ਆਸਾਨ ਹੈ। ਬੱਕਰੀ ਦੀ ਥੋੜ੍ਹੀ ਫੈਜ਼ੀਬਿਲਿਟੀ ਮਤਲਬ ਹੈ ਜਾਂ ਇੰਪੋਰਟੈਂਸ ਇਸ ਤੋਂ ਬਾਅਦ ਵਹਿੰਦੀ ਕਿ ਬੱਕਰੀ ਦਾ ਦੁੱਧ ਅਸੀਂ ਨਾਲ ਇਸਤੇਮਾਲ ਵਿੱਚ ਲਾ ਸਕਦੇ ਹਾਂ। 2-3 ਮਹੀਨੇ ਤੋਂ ਬਾਅਦ ਬੱਕਰੀ ਦੇ ਬੱਚੇ ਸੇਲ ਕਰ ਦਿਓ ਅਤੇ ਦੁੱਧ ਫਿਰ ਬੰਦਾ ਚੋ ਲੈਂਦਾ ਆਪ। भेड़ ਦੇ ਵਿੱਚ ਇਹ ਕਤਰਾ ਕੰਮ ਘੱਟ ਹੁੰਦਾ ਹੈ, ਲੇਕਿਨ ਜਿਹੜੀ ਮੁੰਦਰੀ भेड़ ਹੁੰਦੀ ਨਾ ਉਹਦੇ ਥੱਲੇ ਦੁੱਧ ਕਾਫੀ ਹੁੰਦਾ ਹੈ, ਠੀਕ ਹੈ। ਉਹਦੇ ਥਣ ਵੀ भेड़ां ਆ ਰਹੀ ਹੁੰਦੇ ਨੇ ਲੰਮੇ, ਬੱਕਰੀ ਆ ਲੰਮੇ ਕੰਨ ਹੁੰਦੇ ਨੇ ਥਣ, ਅਤੇ ਕੰਨ ਵੀ ਬਕਾਇਆ ਕੁਝ ਸਿੰਘਾਂ ਵਾਲੀਆਂ ਵੀ भेड़ां ਹਨ ਪਾਕਿਸਤਾਨ ਵਿੱਚ ਪਾਈ ਹੋਈਆਂ ਦੀਆਂ, ਠੀਕ ਹੈ, ਬਲੋਚਿਸਤਾਨ ਵਾਲੀ ਸਾਈਡ 'ਤੇ। ਅਤੇ ਲੜਾਈ ਛੜਾਈ ਵਾਸਤੇ ਵੀ ਉਹ ਛਤਰੇ ਇਸਤੇਮਾਲ ਹੁੰਦੇ ਰਹਿੰਦੇ ਨੇ। ਕਜਲੇ ਖੂਬਸੂਰਤੀ ਦੇ ਇਹਨਾਂ ਦੇ ਬਾਕਾਇਦਾ ਮੇਲੇ ਲੱਗਦੇ ਨੇ, ਠੀਕ ਹੈ। ਅਤੇ ਸਰਗੋਦੇ ਦੇ ਵਿੱਚ ਪਹਿਲੇ ਤਾਂ ਬੱਕਰੀ ਨੂੰ ਬੜਾ ਪਸੰਦ ਕੀਤਾ ਜਾਂਦਾ ਹੀ ਹੈ, ਜਿਹੜੀ ਬੱਕਰੀ ਹੈ ਬਲਵਾਲ। ਹੁਣ ਬਲਵਾਲ ਬੱਕਰੀ ਦੇ ਨਾਲ ਬਲਵਾਲ ਦੀਆਂ ਜਿਹੜੀਆਂ भेड़ां ਨੇ ਇਹ ਜ਼ਿਆਦਾ ਅਹਿਮੀਅਤ ਦੀਆਂ ਹਮਲ ਹੋ ਗਈਆਂ ਨੇ, ਠੀਕ ਹੈ, ਕਿਉਂਕਿ ਇਹ ਸਰਦੀ ਗਰਮੀ ਜਿਹੜਾ ਨਾ ਉਹਦੇ ਵਿੱਚ ਇਹਨਾਂ ਨੇ ਜਿਹੜੀ ਪਰੇਸ਼ਾਨੀ ਕੋਈ ਨਹੀਂ ਹੁੰਦੀ। ਉਸ ਤੋਂ ਇਲਾਵਾ ਪਾਕਿਸਤਾਨ ਦੇ ਸਰਹੱਦ ਇਲਾਕਿਆਂ ਵਿੱਚ ਵੀ ਰੱਖੀਆਂ ਜਾ ਸਕਦੀਆਂ ਨੇ, ਇਸ਼ੂ ਨਹੀਂ। ਇਹ ਜਿਹੜੀ भेड़ ਹੁੰਦੀ ਇਹਦੇ ਵਿੱਚ ਇਮਿਊਨਿਟੀ ਬੜੀ ਹੁੰਦੀ ਹੈ, ਇਹ ਬਿਮਾਰੀਆਂ ਜਿਹੜੀਆਂ ਨੇ ਇਸ ਨੂੰ ਬਹੁਤ ਕਮ ਲੱਗਦੀਆਂ ਨੇ, ਠੀਕ ਹੈ, ਬੱਕਰੀ ਦੀ ਨਿਸਬਤ। ਅਤੇ ਇਸ ਦੀ ਹਿਫਾਜ਼ਤ ਵੀ ਜਿਹੜਾ ਨਾ ਉਹ ਬੱਚੇ ਦੀ ਕਮ ਅਜ਼ ਕਮ 1-2 ਦਿਨ ਹੀ ਕਰਨੀ ਪੈਂਦੀ, ਉਸ ਤੋਂ ਬਾਅਦ ਫਿਰ ਐਡੀ ਕੋਈ ਨਹੀਂ ਟੈਨਸ਼ਨ ਹੁੰਦੀ, ਠੀਕ ਹੈ। ਆਸਾਨੀ ਨਾਲ ਬੱਚਾ ਜਿਹੜਾ ਨਾ ਉਹ ਪਰਵਰਿਸ਼ ਪਾ ਜਾਂਦਾ ਹੈ। ਅਤੇ ਅੱਜ ਦੀ ਵੀਡੀਓ ਇਹ ਆਈ, ਇਜਾਜ਼ਤ ਚਾਹਾਂ ਆਖਸਾਂ ਹੱਸਦੇ ਰਹੋ ਅਤੇ ਵਸਦੇ ਰਹੋ, ਅਤੇ ਉੱਚੀਆਂ ਟਾਲਾਂ 'ਤੇ ਬਹੋ। ਅੱਲਾ ਸੋਹਣੇ ਦੇ ਹਵਾਲੇ।